बिस्मिल्लाहिर्रहमानिर्रहीम, अस्सलामुअलैकुम, वेलकम टू माय यूट्यूब चैनल लिव व्लॉग। इंट्रो के बाद आप सबको मैं वेलकम करता हूँ अपने यूट्यूब चैनल लिव व्लॉग में। तो आज के इस व्लॉग में मैं आया हूँ जी दरबार संदलियाँ वाली, जो कि ज़िला टोपा टेकसिंग की तहसील पीर महल का एक कस्बा है। तो ये जो दरबार शरीफ है, ये पीर कुतुब पाक के नाम से बहुत मशहूर है। तो चलते हैं, इसका विज़िट करते हैं और आपको दरबार के अंदरूनी मनाजर भी दिखाते हैं और जितने भी यहाँ पर बाज़ार वगैरह हैं उनका विज़िट करवाते हैं। तो ये है जी दरबार का मेन हिस्सा, सीन है, और ये सामने दरबार है और ये है मस्जिद, साथ ही मस्जिद है। बिस्मिल्लाहिर्रहमानिर्रहीम, अस्सलामु अलैकुम भैया, क्या हाल है? ठीक ठाक है? पीर सैयद कुतुब अली शाह रहमतुल्लाह अलैह, आप ना हज़रत अली अलैह सलाम के साहबजादे 37 गुज, हज़रत इमाम हुसैन पाक अलैह सलाम की औलाद जी। आप दे इकलौते बेटे साईं फजल पाक, इन्हां दे इकलौते बेटे साईं सराफ पाक, इन्हां दे बेटे इकलौते साईं अबराज पाक, उन्हां दे बेटे साईं अली बाबा सरकार। ये अली बाबा का भी एक ही साहबजादा चानी सराफ पाक। आप सरकार ने हर कौम दे विच वलीद कीता है। तो फिर मजे दी गल, आप जिस अल नज़र की ना तो उसका दिल का शीशा साफ कर दिता। आप मुरीद साईं चिराग पाक रहमतुल्लाह अलैह मीरक शरीफ, जो उन्होंने मुरीद हो ना उस वक्त इतने होर मुरीद कोई नहीं आए, होर मुरीद भी हैं संदील अली शरीफ, लेकिन साईं चिराग पाक इतने आते हैं ना तो महीना महीना दो दो महीने रह जाते हैं। तो एक दिन मुरीद अर्ज किया, हजूर तुम इतने ज़्यादा रहते हो की गल? तो आप फरमाव लगे, इतने असं एक शबाद में शिकार कर आने, भाई अगर शिकार हो जाए मकसद उन्होंने है कि साईं कुतुब पाक साडे मुरीद हो जाए। तो एक दिन वो वक्त आ गया जो साईं कुतुब चिराग पाक रहमतुल्लाह अलैह माछी वाला खूह इतने कितने नज़दीक आई, उत्थे बैठे हैं तशरीफ फरमा। तो साईं कुतुब पाक शिकार के इरादे को गुजरे, हाथ बंदूक को, तो आप उद्दे कोई ना गए साईं चिराग पाक वाल, तो अगर शिकार के इरादे चले गए। पिछू साईं चिराग पाक जड़े हैं उन्हें तवज्जो नज़र की तो किसी ही रखी। कुछ देर बाद आप फरमाया भी साड़ी नज़र काम कर गई, मकसद की है भी साईं कुतुब पाक के दिल के ख्याल आया असं अज मुरीद ना जब साईं चिराग पाक आप शिकार का इरादा कैंसल करके तो वापस तशरीफ लै घर। वालदा माइदा अर्ज की, हजूर अम्मा हजूर असं साईं चिराग पाक का मुरीद हो जाए। तो आप फरमाया बेटा जरा नेकी का इरादा करिए ना तो वह जल्दी बंदा उसको तकमील तक पहुँचावे, जल्दी जाओ मुरीद हो जाओ। जो आप सरकार गए ना तो अगू साईं कुतुब चिराग पाक रहमतुल्लाह अलैह चेहरा आप हल ही आई, आप हल वेखते पैन।
ਤੇ ਵੇਖਿਆ ਨਾ ਤਾਂ ਮਲੰਗਾਂ ਨੂੰ ਫਰਮਾਉਣ ਲੱਗੇ ਜਾਓ ਕੁਰਸੀ ਲੈ ਕੇ ਆਓ ਕੁੱਤਾ ਬਾਈ ਆਉਂਦੇ ਪੈਣ ਉਹਨਾਂ ਨੂੰ ਹੇਠ ਨਹੀਂ ਬਾਣ ਹਾਲਾਂਕਿ ਅਜੇ ਤਾਂ ਆਪ ਮੁਰੀਦ ਆਉਣ ਜਾਂਦੇ ਪੈਣ ਤੇ ਪਹਿਲੇ ਆਪਦੇ ਮੁਰਸ਼ਿਦ ਫਰਮਾਇਆ ਵੀ ਕੁਰਸੀ ਲੈ ਉਹਨਾਂ ਨੂੰ ਹੇਠ ਨਹੀਂ ਬਾਣ ਦੇ ਕੁਰਸੀ ਆ ਗਈ ਜਦੋਂ ਸਾਈਂ ਕੁੱਤ ਜਰਾ ਪਾ ਕ੍ਰਮ ਤੋਂ ਲੈ ਲਏ ਕੋਲ ਪਹੁੰਚੇ ਨਾ ਸਾਈਂ ਕੁੱਤਾ ਪਾ ਆਪ ਫਰਮਾਇਆ ਇੱਥੇ ਕੁਰਸੀ 'ਤੇ ਬਹਿ ਜਾਓ ਲੇਕਿਨ ਆਪ ਚੌਕੜੀ ਮਾਰ ਕੇ ਅਤੇ ਅੱਗੋਂ ਸਾਈਂ ਚਿਰਾਗ ਪਾਕ ਦੇ ਅੱਗੋਂ ਬਹਿ ਗਏ ਅਤੇ ਅਰਜ਼ ਕੀਤੀ ਹਜ਼ੂਰ ਸਾਨੂੰ ਵੀ ਆਪਣੇ ਮੁਰੀਦਾਂ ਦੇ ਸਿਲਸਿਲੇ ਸ਼ਾਮਿਲ ਕਰ ਲਏ ਅਤੇ ਉਸ ਵਕਤ ਆਪ ਨਾ ਆਪ ਨੂੰ ਮੁਰੀਦ ਫਰਮਾਇਆ ਅਤੇ ਇਤਨੀ ਆਪ ਦੇ ਉੱਤੇ ਤਵੱਜੋ ਮਾਰਫਤ ਦੀ ਕੀਤੀ ਨਾ ਬਈ ਆਪ ਨੂੰ ਜਿਹੜੇ ਕਈ ਚਿਲੇ ਅਤੇ ਕਈ ਲੱਖਾਂ ਇਬਾਦਤਾਂ ਰਿਹਾ ਲੱਤਾਂ ਨਾਲ ਬੰਦਾ ਪਹੁੰਚਦਾ ਹੈ ਨਾ ਜਿਹੜੀ ਵਲੈਤ 'ਤੇ ਉੱਥੇ ਉਸੇ ਵਕਤ ਆਪ ਨੇ ਨਜ਼ਰ ਨਾਲ ਪਹੁੰਚਾ ਦਿੱਤਾ ਜੀ ਅਤੇ ਜਦੋਂ ਆਪ ਮੁਰੀਦ ਹੋ ਗਏ ਨਾ ਉਸ ਲਈ ਆਪ ਫਰਮਾਇਆ ਬਈ ਹਜ਼ੂਰ ਹੁਣ ਨਾ ਅੱਜ ਤੋਂ ਤੁਹਾਡੇ ਘੋੜੇ ਨੂੰ ਗਾਹ ਅਸੀਂ ਪਾਇਆ ਕਰਸਾਂ ਚਣੇ ਵੀ ਅਤੇ ਗਾਹ ਅਸੀਂ ਪੀਸਾਂ ਇੱਕ ਮਾਣੀ ਨਾਂ ਦਾ ਸ਼ਖਸ ਆਈ ਉਹ ਜਦੋਂ ਉੱਥੋਂ ਉਹ ਜਾਂਦਾ ਪਏ ਚਰਨਾਂ 'ਤੇ ਖੁਰਪਾ ਲੈ ਕੇ ਅਤੇ ਸਾਈ ਚਿਰਾ ਕੁੱਤਾ ਪਾਕ ਫਰਮਾਉਣ ਲੱਗੇ ਇਹ ਸਾਨੂੰ ਦੇ 'ਚ ਅਸੀਂ ਲੈ ਆਉਂਦੇ ਹਾਂ ਯਾਰ ਗਾਹ ਅਸੀਂ ਪਾਠ ਲਿਆਉਂਦੇ ਹਾਂ ਇਤਨੇ ਨੂੰ ਸਾਈਂ ਚਿਰਾਗ ਪਾਕ ਤਸ਼ਰੀਫ ਲੈ ਕੇ ਫਰਮਾਇਆ ਕੀ ਗੱਲ ਉਸ ਬੰਦੇ ਅਰਜ਼ ਕੀਤੀ ਜਨਾਬ ਸਾਈਂ ਕੁੱਤਾ ਪਾਕ ਫਰਮਿੰਦਨ ਬਈ ਚਰਨਾਂ ਅਤੇ ਖੁਰਪਾ ਸਾਨੂੰ ਦਿਓ ਅਸੀਂ ਗਾਹ ਪਾਠ ਕੇ ਲੈ ਆਉਂਦੇ ਹਾਂ ਅਤੇ ਸਾਈਂ ਚਿਰਾਗ ਪਾਕ ਫਰਮਾਉਣ ਲੱਗੇ ਕੁੱਤਾ ਮਈ ਇਸ ਕੰਮ ਵਾਸਤੇ ਤਾਂ ਤੇਰੇ ਦਰ 'ਤੇ ਇੱਕ ਜਹਾਨ ਆਉਣਾ ਹੈ ਵੇਖੋ ਅੱਜ ਜਹਾਨ ਆਪਦੇ ਗੋੜਿਆਂ ਨੂੰ ਗਾਹ ਪਾ ਰਿਹਾ ਅਤੇ ਲੇਕਿਨ ਤੁਸਾਂ ਤਾਂ ਤੁਹਾਡੇ ਜਿਵੇਂ ਹੋਰ ਕੰਮ ਹੈ ਤੁਸਾਂ ਤਾਂ ਵਲੀ ਬਣਾਉਣ ਜਦੋਂ ਫਿਰ ਆਪ ਮੀਰਖ ਸ਼ਰੀਫ ਤਸ਼ਰੀਫ ਲੈ ਗਿਆ ਅਤੇ ਜਿਸੇ ਉੱਥੇ ਖੱਜੀਆਂ ਹਨ ਮੀਰਖ ਸ਼ਰੀਫ ਜਦੋਂ ਆਪ ਗੋੜਿਆਂ 'ਤੇ ਗਏ ਨਾ ਤਾਂ ਖੱਜੀਆਂ ਨਜ਼ਰ ਆਈਆਂ ਆਪ ਗੋੜਿਆਂ ਤੋਂ ਉੱਤੇ ਰਹੇ ਸਾਡੇ ਮੁਰਸ਼ਿਦ ਖਾਨੇ ਲਗਾ ਆ ਗਿਆ ਘਰ ਅਤੇ ਆਪ ਗੋੜੇ ਤੋਂ ਉੱਤੇ ਰਹੇ ਜਦੋਂ ਆਪਦਾ ਉਹਨਾਂ ਦਾ ਬਈ ਕੋਠੀ ਮੁਬਾਰਕ ਨਜ਼ਰ ਆਈ ਤਾਂ ਉਸ ਜੋੜਾ ਮੁਬਾਰਕ ਸੀ ਉਤਾਰ ਕੇ ਅਦਬ ਤੋਂ ਗਏ ਜਦੋਂ ਅੱਗਾਂ ਸਾਈਂ ਚਿਰਾਗ ਪਾਕ ਨੂੰ ਮਿਲੇ ਨਾ ਅਤੇ ਉਸ ਵਕਤ ਸਾਈਂ ਚਿਰਾਗ ਪਾਕ ਫਰਮਾਇਆ ਕੁੱਤਾ ਮਾਈ ਅੱਜ ਜਿਹੜੀ ਮਾਈ ਆਟਾ ਪੀਂਦੀ ਨਾ ਲੰਗਰ ਦਾ ਉਹ ਬਿਮਾਰ ਹੈ ਅਤੇ ਤੁਸਾਂ ਦਰਵੇਸ਼ਾਂ ਨੂੰ ਆਖੋ ਬਈ ਆਟਾ ਪੀ ਦੇਵੇ ਆਪ ਹੁਕਮ ਦੇ ਕੇ ਅੰਦਰ ਚਲੇ ਗਏ ਅਤੇ ਸਾਈਂ ਕੁੱਤਾ ਪਾਕ ਦਿਲ 'ਚ ਖਿਆਲ ਫਰਮਾਇਆ ਬਈ ਹੁਣ ਅਸੀਂ ਦੂਏ ਕਿਸੇ ਹੋਰ ਨੂੰ ਆਖੀਏ ਤੂੰ ਆਟਾ ਪੀ ਅਤੇ ਅਸੀਂ ਆਪ ਕਿਉਂ ਨਾ ਪੀਵੀਏ ਆਪ ਚੱਕੀ ਵਾਲੇ ਉਸੇ ਹੱਥ ਵਾਲੀ ਚੱਕੀ ਹੁੰਦੀ ਹੈ ਜਿਹੜੀ ਹੱਥ ਨਾਲ ਆਟਾ ਪੀਂਦੇ ਹਾਂ ਅਤੇ ਉਸ ਲਈ ਆਪ ਜਿਹੜੀ ਕਮਰੇ 'ਚ ਚੱਕੀ ਲੱਗੀ ਹੋਈ ਨਾ ਉਸ 'ਚ ਗਏ ਤਾਂ ਆਪਣਾ ਚੱਕੀ ਫੇਰਨੀ ਸ਼ੁਰੂ ਕਰ ਦਿੱਤੀ ਲੇਕਿਨ ਆਪਦੇ ਜ਼ਿਕਰ ਦੀ ਵਜ੍ਹਾ ਨਾਲ ਚੱਕੀ ਖੁਦ ਬਖੁਦ ਚੱਲਣ ਸੁਭਾਨ ਅੱਲਾਹ ਮਾਸ਼ਾ ਅੱਲਾਹ ਚੱਕੀ ਚੱਲਣ ਲੱਗ ਗਈ ਨਾ ਕੁਛ ਦੇਰ ਬਾਅਦ ਸਾਈਂ ਚਿਰਾਗ ਪਾਕ ਆਏ ਅਤੇ ਆਪ ਨਾ ਆਟੇ ਨਾਲ ਲੱਤ ਪਾਤਾਂ ਵੀ ਆਪਦੇ ਸ਼ੇਰ ਮੁਬਾਰਕ 'ਤੇ ਆਟਾ ਲੱਗੋ ਮਾਸ਼ਾ ਅੱਲਾਹ ਅਤੇ ਉਸ ਲਈ ਸਾਈਂ ਚਿਰਾਗ ਪਾਕ ਫਰਮਾਈਂਦੇ ਨੇ ਪੁੱਤਮ ਆਈ ਆਪਣਾ ਹੇਠ ਬੈਠੇ ਰਹੇ ਤੁਸੀਂ ਸਾਈਂ ਚਿਰਾਗ ਪਾਕ ਅਗਾਂਹ ਹੋ ਕੇ ਨਾ ਆਪ ਨੂੰ ਨੱਪ ਕੇ ਧਿਆਨ ਨਾਲ ਲਾ ਲਿਆ ਫਰਮਾਉਣ ਲੱਗੇ ਪੁੱਤਮ ਆਈ ਤੂੰ ਸਾਡੀ ਚੱਕੀ ਬੈਠੀ ਜਹਾਨ ਤੁਹਾਡੀਆਂ ਚੱਕੀ ਸੁਭਾਨ ਅੱਲਾਹ ਸੁਭਾਨ ਅੱਛਾ ਮੈਂ ਸੁਣਿਆ ਆ ਕਿ ਪੀਰ ਮੇਹਰ ਅਲੀ ਸ਼ਾਹ ਸਾਹਿਬ ਇੱਕ ਦਫ਼ਾ ਕਮਾਲੀਆ ਤਸ਼ਰੀਫ ਲੈ ਕੇ ਆਏ ਸੀਗੇ ਅਤੇ ਉਹ ਜਦੋਂ ਇਸ ਹਦੂਦ ਦੇ ਅੰਦਰ ਐਂਟਰ ਹੋਣ ਲੱਗੇ ਅਤੇ ਉਹਨਾਂ ਨੇ ਆਪਣੀ ਜੁੱਤੀ ਮੁਬਾਰਕ ਜਿਹੜੀ ਆ ਉਹ ਉਤਾਰ ਲਈ ਉਹਨਾਂ ਨੇ ਜਿਹੜੇ ਮੁਰੀਦੈਨ ਸੀ ਨਾਲ ਜਿੰਨੇ ਵੀ ਉਹਨਾਂ ਦੇ ਉਹ ਕਹਿ ਰਹੇ ਸੀ ਕਿ ਪੀਰ ਸਾਹਿਬ ਤੁਸੀਂ ਜੁੱਤੀ ਕਿਉਂ ਉਤਾਰੀ ਆ ਉਹ ਕਹਿੰਦੇ ਆ ਕਿ ਜੀ ਇਸ ਹਦੂਦ ਦੇ ਵਿੱਚ ਇੱਕ ਜ਼ਮਾਨੇ ਦਾ ਕੁਤਬ ਪੈਦਾ ਹੋਏਗਾ ਅਤੇ ਮਾਸ਼ਾ ਅੱਲਾਹ ਅਲਹਮਦੁਲਿਲਾ ਬਹੁਤ ਖੁਸ਼ੀ ਹੋਈ ਕਿ ਅੱਲਾਹ ਦਾ ਸ਼ੁਕਰ ਸਾਨੂੰ ਹਾਜ਼ਰੀ ਇੱਥੇ ਕਰਨ ਦਾ ਨਸੀਬ ਹੋਈ ਹੈ ਜਦੋਂ ਆਪ ਅਜੇ ਖੈਰ ਪੈਦਾ ਹੋਏ ਹਨ ਜੀ ਜੀ ਆਪ ਤੋਂ ਪਹਿਲੇ ਜਿਤਨੇ ਔਲੀਆ ਕਰਾਮ ਇੱਥੋਂ ਲੱਗਦੇ ਹਨ ਤਾਂ ਉਹ ਜੋੜਾ ਮੁਬਾਰਕ ਲਾ ਕੇ ਜਾਂਦੇ ਹਨ ਗੋੜਿਆਂ ਤੋਂ ਆਉਂਦੇ ਹਨ ਤਾਂ ਉਤਰ ਕੇ ਟੱਪਦੇ ਹਨ ਉਹ ਲੋਕ ਪੁੱਛਣ ਵੀ ਜਨਾਬ ਇੱਥੇ ਮੁਤਬਰਕ ਜਗ੍ਹਾ ਤਾਂ ਕੋਈ ਨਹੀਂ ਜਿੱਥੋਂ ਜੰਗਲ ਉਸੇ ਜੰਗਲ ਹੈ ਵੀ ਤੁਸੀਂ ਇਹ ਕਿਉਂ ਗੋੜੇ ਤੋਂ ਲੈ ਗਏ ਉਹ ਤਾਂ ਆਪ ਫਰਮਾਉਣੀ ਇੱਥੇ ਅਨ ਕਰੀਮ ਜ਼ਮਾਨੇ ਦਾ ਕੁਤਬ ਆ ਰਿਹਾ ਸੁਭਾਨ ਅੱਲਾਹ ਅਤੇ ਅਸੀਂ ਉਸ ਦਿਨ ਉਹਨਾਂ ਦੇ ਅਸੀਂ ਅਦਬ ਤੋਂ ਠੀਕ ਠੀਕ ਕਿਉਂਕਿ ਜਿਹੜੇ ਔਲੀਆ ਕਰਾਮ ਹੁੰਦੇ ਨੇ ਮਾਜ਼ੀ ਹਾਲ ਮੁਸਤਕਬਲ ਸਭ ਜਾਣਦੇ ਨੇ ਸਭ ਨੂੰ ਵੇਖ ਰਹੇ ਬੇਸ਼ੱਕ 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 ਅਤੇ ਅੰਕਲ ਜੀ ਤੁਹਾਡਾ ਨਾਮ ਕੀ ਹੈ ਅਤੇ ਇੱਥੇ ਤੁਹਾਡਾ ਕੀ ਕੰਮ ਹੈ ਮੁਹੰਮਦ ਹਨੀਫ ਮੇਰਾ ਨਾਮ ਮੁਹੰਮਦ ਹਨੀਫ ਹਨੀਫ ਮੁਹੰਮਦ ਹਨੀਫ ਜੀ ਅਤੇ ਸਾਡੀ ਇੱਥੇ ਉਹ ਜਾੜੂਦਾਰ ਹੈ ਮਾਸ਼ਾ ਅੱਲਾਹ ਗੁਲਾਮ ਮਾਸ਼ਾ ਅੱਲਾਹ ਬੇਸ਼ੱਕ
ਤੇ ਇਸ ਟਾਈਮ ਸਜਾਦਾ ਨਸ਼ੀਨ ਪੀਰ ਸਾਈਂ ਅਬਰਾਰ ਪਾਕ ਹੈ ਸਾਈਂ ਅਬਰਾਰ ਤੇ ਪਾਕ ਹੈ ਅੱਗੋਂ ਫਿਰ ਆਪ ਦੇ ਸਾਹਿਬਜ਼ਾਦੇ ਸਾਈਂ ਅਲੀ ਬਾਬਾ ਹੈ ਸਾਈਂ ਅਲੀ ਬਾਬਾ ਹਾਂ ਤੇ ਅੱਗੋਂ ਸਾਈਂ ਅਲੀ ਬਾਬਾ ਦਾ ਵੀ ਇੱਕ ਸਾਹਿਬਜ਼ਾਦਾ 6 ਪੁਸ਼ਤਾਂ ਤੋਂ ਇੱਕ ਇੱਕ ਸਾਹਿਬਜ਼ਾਦਾ ਮਾਸ਼ਾ ਅੱਲਾਹ ਨਾ ਸਾਈਂ ਅਲੀ ਬਾਬਾ ਦਾ ਵੀ ਇੱਕ ਸਾਹਿਬਜ਼ਾਦਾ ਚੰਨ ਇਸਰਾਰ ਪਾਕ ਉਹਨਾਂ ਦੇ ਸੋ ਮੁਬਾਰਕ ਮਾਸ਼ਾ ਅੱਲਾਹ दरबार के साथ उन्होंने एक बहुत छोटा सा और बहुत प्यारा सा खूबसूरत सा एक गार्डन बनाया हुआ है, पार्क बनाया हुआ है। अच्छा, जुमे वाले दिन इस जगह पे जो है ना वो जुमा बाज़ार लगता है, इस जगह पे भी लगता है और बाहर मेन रोड पे भी लगता है। तो ये है जी यहाँ का वज़ू खाना, वज़ू करने की जगह। और ये जो छोटी गली है यहाँ से एग्ज़िट भी करते हैं, इसके एग्ज़िट के 5-6 पॉइंट है। मेन पॉइंट है एक, मेन बाज़ार पे जाता है उस तरफ को निकलता है, और ये छोटे छोटे इसी के अंदर ना रास्ते बने हुए हैं। ਰੋਜ਼ਾਨਾ ਲੈ ਕੇ ਜਾਂਦਾ, ਫਿਰ ਅੰਦਰ ਸਾਰਾ ਸਾਲ ਚੱਲਦਾ, ਸੁਬਹ ਦੁਪਹਿਰ ਸ਼ਾਮ ਹੈ, ਸੁਬਹ ਤਿੰਨ ਵਜੇ ਸ਼ਾਮ ਸ਼ਾਮ ਨੂੰ ਚੱਲਦਾ, ਫਿਰ ਦੁਪਹਿਰ ਨਹੀਂ ਚੱਲਦਾ, ਖੀਰ ਚੱਲਦੀ, ਦੁਪਹਿਰੀ ਖੀਰ ਚੱਲਦੀ ਹੈ, ਸੁਬਹ ਵੀ ਰੋਟੀ ਤੇ ਸ਼ਾਮੀ ਵੀ ਰੋਟੀ ਹੈ। ਤੇ ਕਿਤਨੇ ਅਰਸੇ ਤੋਂ ਚੱਲਦਾ ਪਿਆ, ਜਦੋਂ ਦਾ ਤੂੰ ਜੰਮਿਆ ਹੈ ਨਾ, ਤੇਰੀ ਕਿਤਨੀ ਉਮਰ ਹੋ ਗਈ? 14 ਸਾਲ ਤੋਂ, ਮਤਲਬ ਤੂੰ ਜਦੋਂ ਦਾ ਜੰਮਿਆ ਤੂੰ ਚੱਲਦਾ ਰਹਿਣਾ ਇਸ ਸਾਲ ਹੈ। ਦੁਆ ਕਰਿਆ ਕਰੋ, ਫਾਇਦਾ ਕੀ ਕਹਿਣਾ, ਸਬਸਕ੍ਰਾਈਬ ਕਰਨਾ ਹੀ, ਲਾਈਕ ਕਰਨਾ ਹੀ ਨਾ, ਆਵਾਮ ਨੂੰ ਹੀ ਆਵਾਮ ਆ ਕੇ ਸਹੀ ਇਸ ਵਿਰਾ ਦਾ ਚੈਨਲ ਲਾਈਕ ਵੀ ਕਰਨਾ ਹੈ, ਚੈਨਲ ਲਾਈਕ ਹੀ ਕਰਨਾ, ਫਾਲੋ ਵੀ ਕਰਨਾ ਹੈ, ਫਾਲੋ ਵੀ ਕਰਨਾ, ਸਬਸਕ੍ਰਾਈਬ ਵੀ ਕਰਨਾ ਹੈ, ਤੇ ਜਿਹੜੀ ਵੀਡੀਓ ਬਣਦੀ ਪਈ ਹੈ ਵੀਡੀਓ ਬਣਦੀ ਪਈ ਹੈ ਉਹਦੇ ਤੇ ਕਮੈਂਟ ਹੀ ਕਰਨਾ ਹੈ, ਕਮੈਂਟ ਹੀ ਕਰਨਾ, ਹਰ ਬਲਾਈ ਕਰਨੀ ਹੈ, ਹਰ ਬਲਾਈ ਕਰਨੀ। ਚਲੋ ਠੀਕ, ਅੱਲਾ ਹਾਫਿਜ਼। ਤੋ ਜੀ ਇਹ ਯਹਾਂ ਪਰ ਇਨਕੀ ਲੈਂਗੁਏਜ जो पंजाबी से काफ़ी मिलती जुलती है। तो हम इस वक्त जा रहे हैं जी अपना लंगर खाने की तरफ। इस दरबार का जो लंगर खाना है वो कहते हैं जी 3 टाइम चलता है। तो मेरे साथ मौजूद है जी उमर भाई। हेलो उमर भाई, यहाँ पर हमें इस शहर का विज़िट करवाएंगे। तो जी ये है लंगर खाना माशाल्लाह। ये रोटियां बन रही है इधर, सारे तंदूर बना रहे हैं। ये सारे तंदूर है इधर देख, इधर रोटियां जा रही है, सारे लंगर सारा साल चलता रहता है। ठीक है, इधर दाल भी होती है, दोपहर को खीर होती है, जैसे वो भाई बताओ देख। और यहाँ पर यानी के बैठ के वो खाते हैं इस चीज, यहाँ पे खाते हैं, वहाँ पे खाते हैं। ठीक है, ठीक है, ठीक है, सही है। तो यहाँ पर ये है जी इनका लंगर खाना। तो लंगर खाने की टाइमिंग क्या क्या है उमर भाई? सुबह को इधर भी खाना भी मिलता है, सुबह का नाश्ता भी हो जाता है, दोपहर को भाई जैसे बता रहे थे खीर मिलती है, रात को भी खाना ही। ठीक है, खाने में मेन्यू में होता है ज्यादातर वो दाल होती है, और जुमे रात वाले दिन गोश्त होता है। ठीक है, हाँ। ये जो छोटा रास्ता है ना गली वाला, ये जा रहा है जी सीधा मेन बाजार की तरफ जो दरबार के बिल्कुल बैक साइड पे है।
ये एक एग्जिट पॉइंट भी है, तो यहाँ से ये सारा इनका मेन बाजार शुरू होता है। आजकल काम कैसा जा रहा है? अलग है, इस चैनल को लाइक करो, कमेंट करो दोस्तों, वीडियो को बेल आइकन, थैंक यू। यहाँ पर जो है ना वो ये है कि इतवार वाले दिन ज़्यादातर बाज़ार बंद रहता है, ज़्यादा रश जो है वो जुम्मे वाले दिन होता है, क्योंकि यहाँ पर जुम्मा बाज़ार भी लगता है और इर्द गिर्द के जो लोग हैं वो यहाँ पर आते हैं, गांव के लोग जो हैं तो यहाँ पर आके वो जुम्मे वाले दिन अपना जो है शॉपिंग वगैरह करते हैं, क्योंकि ज़्यादातर जुम्मे वाले दिन ही ये बाज़ार ओपन होते हैं। इतवार को मोस्टली इनकी छुट्टी होती है। यहाँ पर यह है जी मेन चौक जहाँ पर सारी बसेस वगैरह आके रुकती हैं। ये जो आप सामने मेरे देख रहे हैं यह ये पीरमल रोड है, और ये यहाँ पर इस तरफ को जो है वो मुल्तान की तरफ बसेस वगैरह जाती हैं, और इसे मुल्तान रोड भी कहा जाता है। अगर मैं आपको ये जो रोड है ये जाता है जी कमालिया की तरफ।